سامنے برادر بزرگ ماضی الاحترام عباس علوی صاحب خطاب فرما رہے ہیں، غریب میں جنازہ برآمد ہوگا، اچھے دوست اچھے عقیدت مند جنازے چھوڑ کے نہیں جاتے۔ جنازے کی زیارت کرنا، اپنے گناہوں کی معافی مانگنا، اور محرم کی تو خود ہی قبلہ بتائیں گے، محرم کی ٹائم ٹیبل ہے۔ اب محترم برادر بزرگ جناب علی عباس علوی صاحب، گزارش ہے اگر ناراض نہ ہو، یہ جگہ بڑی خالی ہے، دہاڑا ویکو کہڑا گزرے، تو اگر مہربانی ہو سکے تو نظر اللہ لہٰذا حسن ساری ہے پچھلی جگہ ساری پیچھے تک میں اپیل کی تھی تاکہ پچھلی جگہ چنگی نہیں لگتی، صفے ماتم تے آئے بیٹھے ہو صفے ماتم تے فقیر بن کے بیٹھنا چاہیے، نوابی بڑی دکھاؤ واسطے جگہ ہوئی پھر دکھا لے سا، لیکن بہت مہربانی جڑے بن گئے وہ تھوڑی بہت مہربانی، آباد و شاد رہو، بلا بچے دی گزارش ہی ہے نا، حضور تو نہیں دسنا ہی ہے سمجھا أعوذ بالله من الشيطان اللين الرجيم، بسم الله الرحمن الرحيم، الحمد لله رب العالمين والعاقبت للمتقين والجنة للمؤمنين والنار للكافرين والمنافقين، الصلاة والسلام على من كان نبيا وآدم ابن الماء صلوات سید شکلامین و شمس المشرقین والمغربین جد الحسن والحسین وابوالقاسم محمد مزارب من ضائفین وتعین بالمعاین ضربة ولین في يوم الخندق افضل من عبادة سفران أولد سبتعين الحسن والحسين بعوز بلند الصلوات دعاء خالق و مالك تشهد تمام مؤمنين دا اس باب پوری تے ٹرایا بادشاہ اپنے دربار جتنے قدم نواب کربلا دی صفے ماتم در تیرے رکھے ہر قدم تے تیرے صغیرہ کبیرہ گناہ
علیم ولی اللہ پڑھن والے دیا نسل آباد علیم ولی اللہ پڑھن والے دے گھر آباد ہوئے علیم ولی اللہ پڑھن والے مولا ہر تکلیف تو محفوظ فرمائے اور سائیں علی علیہ اللہ آپس اتفاق فرمائے اتفاق دی بڑی کہانی ہے اتفاق دی بڑی برکت ہے انشاءاللہ بشرط زندگی یکم محرم کو لے کے تو اشرا پورا غالباً آٹھ بجے سے آٹھ تو نو یا سوا آٹھ تو سوا نو پر جڑا بھی بانی اللہ تہاڈا پروگرام دیتے ناچیز حاضر آدر فرمیندا ہے میرا بندہ میں تینوں ایک سال پورا دیتے وقت تہاڈا ضائع نہیں کرنا جڑا بندہ وقت ضائع کرتا ہے اپنا پیچھے رہ جاتا نیتی بیٹھے ہو تو قضا نہ ہو سی اج دی رات میں تینوں آکھاں توجہ کر میں ادھر دیکھ میں گناہ گار ہوں ایمان اور عقید چ پورا بندہ جڑے لوگوں نے پتا ہے رات کیڑی توجہ تو بیٹھے دو چار گلاں واجب سمجھ کے جناب رات پھر مسائل جتنی دیر یہ ردیل ہو آدر فرمیندا میرا بندہ میں تن انسان تیرے ڈر تو نہیں تیرے خوف تو نہیں تیرے گند محنت تو نہیں ڈر دیا ہوا میری کریمی دیکھ میں تینوں کیڑی سونی شکل دیتی بیٹھے بیٹی کریمی دیکھ میں تینوں ویکھن واسطے کتنی سونا اکھیاں دیتی بیٹھا میں تیرا چہرہ ایسا بنایا ہے ٹردا بندہ تیرے چہرے نوں بار بار ویکھے جے میں تیرا ایڈا سونا چہرہ بنا سکنا ہے پھر میں چاہتا میں تینوں بندر بھی بنا سکتا لیکن میں تین انسان بنا علم دوست بھائی پھر میں تینوں سال پورا دیتے اچھا پھر میں رنگ رنگ دیا نعمتاں تیرے واسطے پھر میں تینوں کسے وقت روکیا تھا نہیں میری دتی ہوئی نعمتاں جڑیاں کھا بنائی تیرے واسطے دن کھا دوپہر کھا رات کھا جڑے ویلے مرضی کھا میں راضی ہاں جی سطر جایا کی تھی بہت پیچھے رہ جا سی آدر فرمیں جٹا تیرا دل کرے موڑ بن جائے میری دتی ہوئی نعمت دن رات کھا سکنا ہے لیکن آدر فرمیں یاد رکھی میرا بندہ کھاویں وہ جنہاں دے کھاون نال تیری زبان اتنی پاک رہے میرا نام لیندیا تینوں شرم نہ اللہ تیری زندگی کرے خدا تیری علم دوست بھائی بیٹھے ایسیا چیزاں نہ کھانی جڑیاں کھاون دے بعد میرا نام لمے تے میرے ملائکہ تیرے تے لعنت کرنی شروع کر بندے سیانے بیٹھے ہو سارے زندگی بات ہی وہ کیتی ہے جس نے پہلے آپ عمل کی بارہ دفعہ تجوارا بہن برادا ایک ہفتہ پہلو جناب امیر دا سلام کر کے بنایا
ਆਦਲ ਫਰਮਾਇੰਦਾ ਇੱਕ ਸਾਲ ਪੂਰਾ ਹੈ ਮੈਂ ਤੈਨੂੰ ਦਿੱਤੀ ਬੈਠਾ, ਲੇਕਿਨ ਸਭ ਕੁਛ ਮੈਂ ਤੈਨੂੰ ਦੇ ਕੇ ਮੇਰਾ ਬੰਦਾ ਮੈਂ ਤੇਰੇ ਕੋਲੋਂ ਆਪਣੇ ਵਾਸਤੇ ਇੱਕ ਮਹੀਨਾ ਪਿਆ ਮੰਗਣਾ। ਹਾਏ ਹਾਏ ਹਾਏ, ਹਲਾਈ ਜ਼ਬਾਨ ਥੋੜ੍ਹੀ ਥੋੜ੍ਹੀ ਹਲਾਈ ਮੈਂ ਬਿਸਮਿਲ੍ਲਾ ਕਰਨਾ ਚਾਹੁੰਦਾ। ਜ਼ਬਾਨ ਇਸ ਜ਼ਿਕਰ 'ਚ ਉਹੀ ਬੋਲੇਂਦੀ ਹੈ ਜਿਹੜੀ ਸਾਈਆਂ ਨੂੰ ਪਸੰਦ ਹੁੰਦੀ। ਹਾਂ ਹਾਂ ਹਾਂ, ਬਿਲਕੁਲ ਲਿਖੀ ਪੜ੍ਹੀ ਬਾਤ ਹੈ। ਉਹ ਜ਼ਬਾਨ ਬੋਲਦੀ ਨਹੀਂ ਜਿਹੜੀ ਸਾਈਆਂ ਨੂੰ ਪਸੰਦ ਹੁੰਦੀ। ਕਿਤਨਾ ਬੜਾ ਜ਼ਿਕਰ ਹੈ ਆਖਰਤ 'ਚ ਜ਼ੁਬਾਨਾਂ ਬੋਲਣੀਆਂ ਨੇ। ਮੈਂ ਮੌਜੂਦ ਸਾਂ ਜਿਸਦੇ ਇਹ ਜ਼ੁਬਾਨ ਵੀ ਮੇਰੇ ਨਾਲ ਅਲੀ ਅਲੀ ਕਰਦੀ ਪਈ ਹੈ। ਨਹੀਂ ਨਹੀਂ, ਅਗਲੇ ਪਿਛਲੇ ਮਿਲ ਕੇ ਨਜ਼ਰ ਤੱਕ ਸਦਾ ਜਾਏ ਹੈਦਰੀ। ਚੰਡੀਆਂ ਹਵਾਵਾਂ ਤੁਹਾਡੇ ਪਾਸੇ ਜਵਾਨੀਆਂ ਮਾਣੋ ਮੁਸਕੁਰਾਉਂਦੇ ਪਏ ਹੋ। ਮੇਰੀ ਬਾਤ ਇੱਥੇ ਲਿਖ ਲੈਣਾ, ਜਿਹੜਾ ਮੂਮਨ ਨੂੰ ਦੇਖ ਕੇ ਚੱਲ ਜਾਏ ਮੂਮਨ ਨਹੀਂ ਹੁੰਦਾ, ਅੰਦਰ ਦਾ ਮੁਨਾਫਕ ਹੀ ਹੋ। ਮਾਜ਼ੂਮ ਤੋਂ ਕਿਸੇ ਪੁੱਛਿਆ ਨਾ ਉਹਦਾ ਮੁਨਾਫਕ ਦੀ ਸਜ਼ਾ ਮਾਸੂਮ ਫਰਮਾਇਆ, ਉਸ ਆਪਣੀ ਤਜਵੀਜ਼ ਕੀਤੀ ਮੌਲਾ ਕਿਹੜੀ ਫਰਮਾਇਆ, ਥੋੜ੍ਹੀ ਸਜ਼ਾ ਹੈ ਕਿ ਉਹ ਵੇਖ ਕੇ ਸੜਦਾ ਹੀ ਰਹਿੰਦਾ। ਆਦਰ ਫਰਮੇ ਦਾ ਇੱਕ ਮਹੀਨਾ ਸਾਲ 'ਚ ਕਿੰਨੇ ਕੁ ਮਹੀਨੇ ਹੁੰਦੇ? ਬਾਰਾਂ ਬਣਦਾ ਨਾ, ਛੇ ਲੈਂਦਾ ਇੱਕ ਮਹੀਨਾ ਮੰਨਦੇ। ਜਿੱਦਾਂ ਮੈਂ ਤੈਨੂੰ ਬਹੁਤ ਪੁੱਛੇ ਮੇਰੀ ਕਿਹੜੀ ਕਿਹੜੀ ਨਿਯਮਤ ਨੂੰ ਟੁਕੜੇ ਸੀ ਦਿੱਤਾ, ਮੈਂ ਤੈਨੂੰ ਬਹੁਤ ਪੁੱਛੇ, ਲੇਕਿਨ ਮੈਂ ਆਦਲਾ ਮੈਂ ਗੁਜ਼ਾਲਮਾ, ਇੱਕ ਮਹੀਨਾ ਅਗਰ ਤੂੰ ਮੈਨੂੰ ਦੇ ਦਿੱਤਾ ਮੈਂ ਉਹਦਾ ਵੀ ਤੈਨੂੰ ਅਜਰ ਐਸਾ ਦਾਂਗਾ ਕੋਈ ਹੋਰ ਦੇ ਹੀ ਨਾ ਸਕੇ। ਹਾਏ ਹਾਏ, ਜ਼ਬਾਨ ਹਲਾ ਹੀ ਜਿਹੜੇ ਅਸੀਂ ਗੱਲਾਂ ਤੇ ਬੈਠੇ ਹੋ। ਉਸਦਾ ਵੀ ਅਜਰ ਅੱਛੇ ਬੇਨੇ ਆ ਮਹੀਨਾ ਤੁਹਾਨੂੰ ਦਿੱਤਾ ਅਜਰ ਕੇ ਲਿਆ ਸੀ। ਫਰਮਾਇਆ ਮੇਰਾ ਬੰਦਨ ਸੋਚ ਲੈ, ਐਵੇਂ ਗੱਲਾਂ ਨਾਲ ਨਹੀਂ, ਜੇ ਮਹੀਨਾ ਮੈਂ ਦੇਣਾ ਹੀ ਫਿਰ ਯਾਦ ਰੱਖੀ ਜਿਸਲੇ ਮੈਂ ਐਲਾਨ ਕਰਾਂ ਖਾ ਲੈ, ਜਿਸਲੇ ਮੇਰੇ ਘਰ ਚੋਂ ਐਲਾਨ ਹੋਣ ਲੱਗ ਪਏ ਜੇ ਹੁਣ ਖਾ, ਮੇਰੇ ਮਹੀਨੇ 'ਚ ਉਸਲੇ ਖਾਣਾ ਹੀ ਜਿਹੜਾ ਮੇਰੇ ਘਰ 'ਚੋਂ ਐਲਾਨ ਹੋਵੇ ਬੰਦ ਕਰ ਦੇ ਹੁਣ ਨਾ ਖਾਵੀਂ ਫਿਰ ਬੰਦ ਕਰ ਦਈ। ਤਾਂ ਫਿਰ ਨਿਆਜ਼ ਅਗਰ ਸਫ਼ਰ 'ਚ ਥੱਕਿਆ ਆਵਾਂ ਤੇ ਅੱਖ ਉਸਲੇ ਖੁੱਲੇ ਜਿਹੜਾ ਤੇਰਾ ਐਲਾਨ ਹੁੰਦਾ ਪਿਆ ਹੋਵੇ ਹੁਣ ਨਾ ਖਾਵੀਂ ਫਿਰ ਮੈਂ ਰਹਿ ਗਿਆ। ਪਰ ਮੈਂ ਰਹਿ ਤੂੰ ਕੋਈ ਨਹੀਂ ਗਿਆ, ਜ਼ਰਾ ਜਲਦੀ ਕਰ ਲਈ ਤੇਰਾ ਕਬੂਲ ਕਰ ਲੈ। ਮੈਂ ਜਨਾਬ ਤੱਕ ਛੇਤੀ ਕਰ ਠੀਕ ਹੈ, ਜਿਹੜਾ ਤੁਹਾਡਾ ਐਲਾਨ ਹੋ ਸੀ ਉਸ ਵੇਲੇ ਖਾਸ ਹੁਕਮ ਹੈ ਆਪਣੇ ਰੋਜ਼ੇ ਕੋ ਲੈ ਜਾਓ ਰਾਤ ਹੋਣੇ ਤੱਕ, ਲੌਟੇ ਵੇਲੇ ਰਾਤ ਨਹੀਂ ਹੁੰਦੀ। ਮਗਰਬ ਦੀ ਨਮਾਜ਼ ਨੂੰ ਰਾਤ ਆਖਦੇ ਹੋ ਸ਼ਾਮ ਆਖਦੇ ਹੋ?
مگر پڑھ لیں عشاء رات پڑھ پڑھ معلوم ہوا یہاں کے درمیان اللہ تیری زندگی کرے خدا تیری عبادت کرو بالکل آسان تیری زبان اے شاید میں پڑھی کدی نہیں کیونکہ جڑے پڑھتے ہیں تو پتو لگتے ہیں ترجمہ میں غلط نہیں بادشاہ تیرے آنکھن تے تیرے اعلان تے کھاساں تیرے اعلان تے بات کرساں اجر کیا دے سے جڑی زبان نہ بولی دکھ لگ سے آدل فرمیندا اگر میرے مہینے وچ میرے آنکھن تے تو عمل کیتا تو پھر اگر روزہ رکھ کے نماز پڑھ کے اے روزہ رکھنا ہے نا اے اوکھیا سوکھیا اے نماز دا بھی کوئی پڑھنا ہی پڑھنا نماز ہے چپ کر گئی تو تیری اپنی مرضی ہے میری بات یاد رکھی قبر حسین نے ہاتھ رکھ آدھا پیا ہر نماز قبول نہیں دے کچھ بندے بولے تو کچھ بندے الوی کا چہرہ تکن لگ پے ہر نماز ہی قبول ہوتی ہے قرآن چ کیوں آخر تیرے منہ تے مارا گا قبول جھگڑا نہیں تنازع نہیں کوئی کسی پاسے میں ٹرن دا عادی نہیں جد ساری ہی قبول نے کیوں آخر تیرے منہ تے مارا گا آخ بھی تینوں کہاں گا چک لے اینا دے مان کرتا سا جنہ کی مینو لوڑ ہی نہیں تے بندے دا پتر بن گا وہ پڑھ لے گا جی انہوں لوڑ ہے میں ہر سال تیرا تسبیح چ شمار نہیں نہیں بات میں بڑی وڈی کیتی کچھ بندے بولے علی والے نال میری گل تے سارے علی والے بیٹھے ہو بالٹیاں نہ کدی بنائیاں نہ مولا توفیق دے وے نہ اے کم کدی الوی کیتے ایتھے دل بیٹھے تے بولے بارواں میری نیت خوب جان دے رشتہ حسین بادشاہ دا ہی سب تو بڑا ہے تواڈے نال اے ہوئی قائم رکھی دا کتا پیا بیشاہ جتنے لے سے ہر شاہ تیرا تسبیح چ شمار کرے سا بندہ ویکھنا ہے اے جڑا تسبیح دا ثواب ایک ساتھ ہے بے نیاز تینوں پیا دیندا ہے کسے عالم دین نو پوچھ لیں 2000 رکعت نماز دا ثواب ہے ایک تسبیح جناب سیدہ کچھ بندے رہ گئے ہیں بڑے بندے بولے نہ پچھلی سطر رہ گئی ہے بولن والی دل بولے تو بولی رائے نہیں انصاف جانا مقام ابراہیم اور خدا دے گھر ہے فیصلہ بس او دیوار تو او کو تک ہے ایتھے تک نہیں او کو تک یہ دے درمیان علی ان ولی اللہ پڑھن والے دی گل کرنا اگے یا پیچھے جڑا بندہ ایک نماز پڑھدا ہے ایک نماز ہزاراں نماز ایک نماز ہزاراں تو افضل ایک مومن آ گیا مولا اتنا ثواب فرمایا اتنا ثواب مولا پھر جڑا غریب مومن نے رہ گیا معصوم فرمایا رہ کیویں گیا دل تڑپے بولنا ہے پھر بولی رائے تنی انصاف ہے رہ کیویں گیا مولا غریب ہوئے بچیاں جوان ہوئے پتر جوان ہوئے انہوں نے رشتے کرے
ਪਰਾਇਆ ਹੀ ਨਾ ਹੋਵੇ ਉੱਤੇ ਵੰਜਣ ਦਾ ਮੌਲਾ ਤੇ ਕਿਹੋ ਤੇ ਵੰਜਣਾ ਵਈ ਸੀ ਤੇ ਨਮਾਜ਼ ਪੜ੍ਹਸੀ ਤੇ ਵੱਧ ਸਵਾਬ ਉਸਦੀ ਸਰਕਾਰ ਫਰਮਾਇਆ ਕੋਈ ਨਹੀਂ ਸਾਡੇ ਮੰਨਣ ਵਾਲਾ ਰੱਖ ਗਿਆ। ਅਗਰ ਉਹ ਮੋਮਿਨ ਕਿਸੇ ਵਜ੍ਹਾ ਤੋਂ ਨਹੀਂ ਜਾ ਸਕਦਾ ਸਵੇਰੇ ਆਪਣੇ ਬਿਸਤਰ ਤੋਂ ਉੱਠ ਕੇ ਮੇਰੀ ਦਾਦੀ ਜ਼ਹਰਾ ਤੇ ਦੁਸ਼ਮਣ ਤੇ ਲਾਨਤ ਕਰਦੇ ਹੁਣ ਬੋਲੇ ਆ ਜਿਵੇਂ ਬੋਲਣ ਦਾ قرآن پاک دا پڑھنا اس مہینے وچ بڑا ثواب قرآن پاک جڈا بھی پڑھو ثواب لیکن اس مہینے وچ زیادہ ہے جڑا انسان پڑھ نہیں سکیا آدر اس واسطے بھی بڑی رحمت کی اپنے مہینے آدر پر میں نے کوشش کر میرا بندہ ایک ایک لفظ کر کے پڑھ لگا اگر نہیں پڑھ سکیا تو نہیں پڑھ سکتا تو جا کیا یاد کرے سے میرے مہینے چ جتنے نماز پڑھنا ہے نماز پڑھن دے بعد قرآن کھول لے بسم اللہ آندی ہے جی بے نیاز آندی ہے فرمایا بسم اللہ پڑھ کے ہر نفس تے انکل تو پھیر دا ثواب اتنا دے سا جتنا قرآن دے کاری نہیں دے سا بولی جڑے ایسی گلاں تے بولن دے آدی بھائی مرشد علی علیہ السلام فرمیندن میں علی چار کم بڑی محبت رہا میں علی نو چار کم بڑے پسند کیسے او کم نے جڑے علی نو پسند ہے ہائے نعرہ علی جڑے کم مرشد علی یا شہباد جا پسند وعدہ کر بیٹھا کافی سفر کر کے آیا اگے بھی کافی سفر دعا کرے سو پہنچ پہ سن پہلی مرشد علی علیہ السلام فرمیندے نے خدا دے راہ وچ اللہ دے راہ وچ جہاد کرنا میں علی نو بڑا پسند اللہ دے راہ چ لڑنا جڑے بندے نہیں بولے اللہ دے راہ چ لڑن دا اے مقصد نہیں ਰਾਤੀ 10 ਵਜੇ ਉਹ ਚੌਕ ਦੇ ਵਿੱਚ ਕਿਸੇ ਮਸਕੀਨ ਨੂੰ ਲੁੱਟ ਲਵੋ ਖੁਦਾ ਦੇ ਮੁਰਸ਼ਦ ਅਲੀ ਫਰਮਾਇਆ ਮੈਂ ਅਲੀ ਜ਼ਿੰਦਗੀ 'ਚ ਆਪਣੀ ਜੰਗ ਲੜੀ ਨਹੀਂ ਆਏ ਮੈਂ ਅਲੀ ਜੱਡਾ ਵੀ ਲੜਿਆ ਉਹਦੇ ਰਾਹ ਵਿੱਚ ਹਲਾਲ ਹੈ ਸਿਰ ਨਾਲ ਜ਼ੁਬਾਨ ਛੇਤੀ ਹਟ ਜਾਂਦੀ ਹੈ ਹਲਾਲ ਅੱਲਾਹ ਦੂਸਰੀ ਬਾਤ ਮੁਰਸ਼ਦ ਅਲੀ ਫਰਮਾਇੰਦੇ ਮਹਿਮਾਨ ਦੀ ਖਿਦਮਤ ਕਰਦਾ ਮੈਂ ਅਲੀ ਨੂੰ ਬੜਾ ਮਹਿਮਾਨ ਦੀ ਖਿਦਮਤ ਦਾ ਇਹ ਮਤਲਬ ਨਹੀਂ ਮਹਿਮਾਨ ਬੂਹੇ ਤੇ ਆਵੇ ਤੇ ਅੰਦਰੋਂ ਬੰਦਾ ਆ ਕੇ ਮੈਂ ਤੇ ਗਾਰੀ ਕੋਈ ਉਹ ਕਿਵਲਾ ਇੱਕ ਵਾਰ ਮਹਿਮਾਨ ਆਇਆ ਨਾ ਪਰ ਬੋਲਿਆ ਉਹਦੀ ਬੀਵੀ ਨੇ ਆਵਾਜ਼ ਉਸ ਆਖਿਆ ਫਲਾਨਾ ਹੈ ਫਲਾਨੇ ਪਿੰਡੋਂ ਆਇਆ ਤੇ ਇਹਨੇ ਅਸਲੇ ਰੋਟੀ ਵੀ ਖਾਣੀ ਤੇ ਆਪਾਂ ਕੋਈ ਨਹੀਂ ਪਕਾਉਣੀ ਆਪੇ ਕਰਨਾ ਹੀ ਜੋ ਕਰਨਾ ਉਸ ਆਖਿਆ ਵੀ ਮਿਹਰਬਾਨੀ ਕਰ ਇਹਨੂੰ ਬੂਹੇ ਤੋਂ ਜਾ ਕੇ ਆ ਗਾਰੀ ਕੋਈ ਝਗੜਾ ਜ਼ਰੂਰ ਪਾਉਣਾ ਬੀਵੀ ਬੂਹੇ ਤੋਂ ਆ ਕੇ ਕੌਣ ਫਲਾਂ ਘਰ ਕੋਈ
ਬੀਬੀ ਵੱਲੀ ਤੇ ਦੇਖਿਆ ਸਾਹਮਣੇ ਬੰਦਾ ਘਰ, ਉਸ ਬੰਦੇ ਆਪਣੇ ਨੂੰ ਆਖਿਆ ਉਹ ਬੰਦਾ ਹੀ ਅੰਦਰ ਚੋਰ ਆਈ, ਉਸ ਅੱਗੇ ਮੇਰੀ ਮੰਜੀ ਤੇ ਚੋਰ ਕਿੱਥੋਂ ਲੱਗ ਗਿਆ, ਤਵੱਜੋ ਕਰੀ, ਉਸ ਅੱਗੇ ਮੈਂ ਆਪ ਬੈਠੇ ਵੇਖ ਕੇ ਸਿਰਫ ਵੇਖਿਆ ਵਾਕਿਆ ਬੰਦਾ, ਉਸ ਅੱਗੇ ਭਾਈ ਕੌਣ ਹੈ, ਉਸ ਅੱਗੇ ਜੋ ਤੂੰ ਸੁਣਾਉਣ ਬੈਠਾ ਮੈਂ ਉਹ ਨਹੀਂ, ਮੈਂ ਫਰਿਸ਼ਤਾ ਮੈਂ ਮਲਕ ਹਾਂ, ਉਸ ਅੱਗੇ ਮੇਰੇ ਘਰ ਕਿਵੇਂ, ਫਰਮਾਇਆ ਅੱਲਾ ਫਰਮਾਇਆ ਰਿਜ਼ਕ ਲੈ ਕੇ ਜਾ ਉਸ ਘਰ 'ਚ ਮਹਿਮਾਨ ਪਿਆਨ ਦਾ, ਮਹਿਮਾਨ ਤੋਂ ਪਹਿਲੇ ਉਸਦਾ ਰਿਜ਼ਕ ਤੂੰ ਪੁਚਾ ਛੋੜ, ਆਏ ਜਨਾਬ ਰੱਖ ਦਿਓ, ਸਾਗਿਆ ਪਹਿਲੋਂ ਰੱਖਿਆ ਸੀ ਹੁਣ ਚੁੱਕਦਾ ਪਿਆ, ਹੁਣ ਉੱਥੇ ਰੱਖਾਂਗਾ ਜਿੱਥੇ ਉਹ ਮਹਿਮਾਨ ਪਿਆ, ਉਹਦਾ ਬੜੇ ਬੜੇ ਨਬੀ ਮਹਿਮਾਨ ਨਵਾਜ਼, ਇਹ ਜਨਾਬ ਇਬਰਾਹੀਮ ਬੜੇ ਲਿਖੇ ਬੈਠੇ ਹੋ, ਇੱਡੇ ਕੁ ਮਹਿਮਾਨ ਨਵਾਜ਼ ਹਨ, ਮਹਿਮਾਨ ਦੇ ਬਗੈਰ ਖਾਣਾ ਹੀ ਨਾ ਖਾਣਾ, ਇਵੇਂ ਗੱਲ ਹੈ ਨਾ ਬਾਬਾ ਜੀ, ਮਹਿਮਾਨ ਆਉਂਦਾ ਤੇ ਫਿਰ ਖਾਣਾ, ਹੁਣ ਤੇ ਮਹਿਮਾਨ ਚਲਾ ਜਾਏ ਤਾਂ ਅਸੀਂ ਖਾਣਾ ਸ਼ੁਰੂ ਕਰਨੇ ਨਾ, ਹਾਂ ਨਬੀ ਕੋਈ ਆਉਂਦਾ ਨਾ, ਨਬੀ ਕੋਈ ਮਹਿਮਾਨ ਆਉਂਦਾ, ਅੱਛਾ ਇੱਕ ਦਿਹਾੜੇ ਮਹਿਮਾਨ ਹੀ ਨਾ ਆਇਆ, ਨਬੀ ਵੇਦਰ ਸ਼ਾਮ ਨਬੀ ਉੱਠੇ ਬਾਜ਼ਾਰ ਗਏ, ਇੱਕ ਬੰਦਾ ਗੁਜ਼ਰਦਾ ਪਿਆ, ਉਹ ਕਹਿੰਦਾ ਭਾਈ ਮਹਿਮਾਨ ਬਣ ਗਏ, ਉਹ ਜਾ ਕੇ ਜੀ ਮੈਨੂੰ ਹੋਰ ਕੀ ਚਾਹੀਦਾ, ਮੈਂ ਵੀ ਭੁੱਖਾ ਇਕੱਠੇ ਰੱਖ ਕੇ ਖਾਵੀ ਸੱਤਰ ਹਜ਼ਾਰ ਕਰੀ, ਦੇਖਿਆ ਸੱਤ ਰੰਗ ਦੇ ਖਾਣੇ ਲੱਗੇ ਨੇ, ਕਿਬਲਾ ਉਹ ਆ ਕੇ ਤੇ ਜਲਦੀ ਜਲਦੀ ਮੌਲੀ ਸਾਹਿਬ ਉਸ ਖਾਣਾ ਸ਼ੁਰੂ ਕੀਤਾ, ਨਵੀ ਹੱਥ ਫੜ ਲਿਆ, ਫੜ ਕੇ ਫਰਮਾਇਆ ਗੱਲ ਸੁਣ, ਖਾਣਾ ਕਿੰਨਾ ਕੀ ਬੜਾ ਹੈ, ਇਹ ਮੈਂ ਤੂੰ ਦੋਵੇਂ ਖਾਵੀਏ ਤੇ ਮੁੱਕੇਗਾ, ਨਹੀਂ ਨਹੀਂ ਮੁੱਕ ਨਹੀਂ ਸਕਦਾ, ਨਵੀ ਫਰਮਾਇਆ ਜੇ ਨਹੀਂ ਮੁੱਕ ਸਕਦਾ ਤੇ ਏਡਾ ਬਸਵਰਾ ਕਿਉਂ ਹੋਇਆ, ਪਰ ਜਿਹਨੇ ਨਿਹਮਤ ਦਿੱਤੀ ਇਹ ਉਹਦਾ ਸ਼ੁਕਰੀਆ ਅਦਾ ਕਰ ਲੈ, ਖਾ ਕਿੰਨਾ ਕੁ ਖਾ ਸਕਦਾ, ਉਸ ਆਖਿਆ ਉਸ ਖਾਲਿਕ ਨੂੰ ਤੂੰ ਜਾਣਨਾ ਹੈ ਮੈਂ ਨਹੀਂ ਜਾਣਦਾ, ਉਹਨੂੰ ਤੁਸਾਂ ਜਾਣਦੇ ਹੋ ਮੈਂ ਨਹੀਂ ਜਾਣਦਾ, ਨਬੀ ਫਰਮਾਇਆ ਚੱਲ ਉੱਠ ਦਫਾ ਨਿਕਲ, ਤੇਰਾ ਖਾਣ ਦਾ ਹੱਕ ਹੀ ਨਹੀਂ ਬਣਦਾ, ਉਹ ਜਿਸ ਇਤਨੀਆਂ ਨਿਹਮਤਾਂ ਦਿੱਤੀਆਂ ਉਸ ਬਾਦਸ਼ਾਹ ਨੂੰ, ਟੋਲਦੇ 10 ਵਜੇ ਰਾਤ ਦੇ ਕਿਹੜਾ ਮਹਿਮਾਨ ਤੈਨੂੰ ਇਸ ਵੇਲੇ ਲੱਭਣਾ ਜਿਹਦੇ ਨਾਲ ਰੋਟੀ ਖਾਏ, ਮੈਂ ਤਾਂ ਕਿਸੇ ਹੋਰ ਕੋਈ, ਨਵੀ ਫਰਮਾਇਆ ਨਿਕਲ ਜਾ ਭੁੱਖਿਆ ਲੈ ਲੈਸਾਂ ਤੇ ਚਲਾ ਜਾ, ਐ ਤੁਰਿਆ ਬੇਨਿਆਜ਼ ਦਾ ਟੈਲੀਫੋਨ, ਉਹ ਸੋਹਣਿਆ ਸਾਰਾ ਦਿਨ ਭੁੱਖਿਆ ਗੁਜ਼ਾਰ ਦਿੱਤਾ ਸੀ ਤੇ ਹੁਣ ਲੈ ਆਇਆ, ਹੁਣ ਆਪ ਖਾਧਾ ਹੀ ਤਾਂ ਹੁਣ ਬੇਨਿਆਜ਼ ਉਹਦਾ ਹੱਕ ਹੀ ਨਹੀਂ ਬਣਦਾ, ਮੈਂ ਆਖਿਆ ਸ਼ੁਕਰੀਆ ਅਦਾ ਕਰ ਉਸ ਖਾਲਕ ਦਾ, ਉਹ ਆਦਾ ਤੂੰ ਜਾਣਨਾ, ਉਸ ਖਾਲਕ ਨੂੰ ਤਾਂ ਮੈਂ ਜਾਣਦਾ ਹੀ ਨਹੀਂ, ਤੁਹਾਡਾ ਸ਼ੁਕਰੀਆ ਅਦਾ ਨਹੀਂ ਕਰਦਾ ਤਾਂ ਮੇਰਾ ਕੀ ਲੱਗਦਾ, ਮੈਂ ਇਹਨੂੰ ਖਾਵਣ ਕਿਵੇਂ ਦੇਵਾਂ, ਆਹ ਫਰਮਾਇਆ ਜਾ ਟੁਰ ਜਾ, ਉਹ ਜਾਣੇ ਉਹਨੂੰ ਆਗ ਉਹ ਪਿਆ ਦਈ, ਨਾ ਕਰ ਸ਼ੁਕਰੀਆ ਅਦਾ, ਆ ਜਾ ਮੇਰੀਆਂ ਨਿਮਤਾਂ ਤੇ ਖਾ ਲੈ, ਉਹ ਤੂੰ ਨਹੀਂ ਮੈਂ ਤਾਂ ਤੈਨੂੰ ਚੰਗੀ ਤਰ੍ਹਾਂ ਜਾਣਨਾ ਨਾ, ਤੂੰ ਕੌਣ ਹੈ, ਇੱਧਰੋਂ ਵੀ ਬੋਲ ਪਵੋ ਕਿ ਮੈਂ ਕਿਰਾਏ ਲੈ ਕੇ ਨੱਸ ਗਿਆ, ਆ ਜਾ ਨਬੀ ਉੱਠੀ ਕੇ ਤੁਰੇ, ਉਹਨੂੰ ਕਿਹਾ ਹਾਂ ਬਈ, ਉਸ ਅੱਗੇ ਕਿਤੇ ਖਾਈਏ, ਉਸ ਅੱਗੇ ਮੈਂ ਖਾ ਕੇ ਨਾ ਮੈਂ ਤਾਂ ਖਾਣਾ ਹੀ ਕੋਈ ਕਹਿ ਰਿਹਾ ਤੈਨੂੰ, ਪਹਿਲੋ ਜਾਣ ਬਚ ਗਈ, ਹੁਣ ਘੰਟੇਗਾ ਤੂੰ ਖਾਣ ਨੂੰ ਲੈ ਜਾਂਦਾ ਤੇਰਾ ਪ੍ਰੋਗਰਾਮ, ਨਬੀ ਫਰਮਾਇਆ ਹੁਣ ਤੈਨੂੰ ਆਖਣਾ ਹੀ ਕੁਝ ਨਹੀਂ, ਹਾਏ ਹਾਏ ਹੁਣ ਤਾਂ ਮੈਂ ਤੇਰੇ ਨਾਲ ਉੱਚੀ ਵੀ ਨਹੀਂ ਬੋਲਣਾ, ਉਹ ਗਿਆ ਹੁਣੇ ਲੈ ਗਿਆ ਤਾਂ ਮੈਨੂੰ ਘਰੋਂ ਕੱਢ ਦਿੱਤੇ ਤੇ ਹੋਣਾ ਤਾਂ ਮੈਂ ਉੱਚੀ ਵੀ ਨਹੀਂ ਬੋਲਣਾ, ਫਰਮਾਇਆ ਨਹੀਂ ਜਦੋਂ ਲੈ ਗਿਆ ਤੇ ਕੱਢਿਆ ਉਸ ਵੇਲੇ ਆਪਣੀ ਮਰਜ਼ੀ ਨਾਲ ਆਇਆ, ਹੁਣ ਆਪਣੀ ਮਰਜ਼ੀ ਨਾਲ ਆਇਆ ਹੀ ਨਹੀਂ, ਫਰਮਾਇਆ ਕਹਿੰਦੀ ਮਰਜ਼ੀ ਨਾਲ, ਫਰਮਾਇਆ ਉਸ ਦੀ ਮਰਜ਼ੀ ਨਾਲ ਜਿਹਨੂੰ ਤੂੰ ਨਹੀਂ ਜਾਣਦਾ, ਆਏ ਉਹ ਆਦਾ ਆ ਜਾ ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ,
ਮੇਰੀਆਂ ਦਿੱਤੀਆਂ ਹੋਈਆਂ ਨੇਮਤਾਂ ਖਾ ਲੈ, ਨਾ ਸ਼ੁਕਰੀਆ ਅਦਾ ਕਰ, ਮੈਂ ਤੇਰੇ ਤੇ ਰਾਜ਼ੀ ਹਾਂ। ਹੱਥ ਜੋੜ ਕੇ ਆਦਾ ਛੇਤੀ ਕਰ, ਉਹਦਾ ਦੀਨ ਫਿਰ ਮੈਨੂੰ ਵੀ ਪੈ ਲੈਂਦਾ। ਨੌਕਰੀ ਪਸੰਦ ਹੈ ਨਾ, ਦੋ ਕੁ ਗੱਲਾਂ ਹੋਰ ਆਫਤ ਕਰ ਭਲਾ ਹੋਵੇ ਜੀ। ਕਿੰਨੀਆਂ ਗੱਲਾਂ ਹੋ ਗਈਆਂ? ਦੋ। ਤੀਸਰੀ ਵਾਰ ਮੁਰਸ਼ਦ ਅਲੀ ਅਲੈਹਿ ਸਲਾਮ ਫਰਮਾਉਂਦੇ ਨੇ, ਖਾਲਕ ਦੀ ਮਖਲੂਕ ਦੇ ਰਹਿਮ ਕਰਨਾ ਮੈਂ ਅਲੀ ਨੂੰ ਬੜਾ ਪਸੰਦ ਹੈ। ਆਦਰ ਫਰਮਾਇਦਾ, ਇਤਨਾ ਅਕੜ ਕੇ ਮੇਰੀ ਜ਼ਮੀਨ ਤੇ ਨਾ ਜੁੜੀ, ਤੇਰੇ ਤੋਂ ਤੱਲੇ ਵਾਲੀ ਮਖਲੂਕ ਮੇਰੀ ਤੈਨੂੰ ਭੁੱਲ ਜਾਏ। ਸ਼ਾਇਦ ਕਿ ਕਿਸੇ ਦਿਲ ਉਤਰ ਜਾਏ। ਖਾਲਿਕ ਦੀ ਮਖਲੂਕ ਤੇਰਾ ਹੱਥ ਜਨਾਬ ਮੂਸਾ ਲੜ ਲਾ ਗਿਆ ਗੱਲਾਂ ਬਾਤਾਂ ਬਾਤਾਂ ਫਰਮਾਇਆ, ਅੱਜ ਨਹੀਂ ਇੱਕ ਕੰਮ ਕਰੇਗਾ ਫਿਰ ਤੇਰੇ ਨਾਲ ਗੱਲਾਂ। ਖਾਲਕ ਦੇ ਮਖਲੂਕ ਤੇਰਾ ਹਮ ਕਰਨਾ ਬੇਨਿਆ ਦੱਸੋ। ਫਰਮਾਇਆ ਸਾਡੀ ਕਨੀਜ ਮਰ ਗਈ, ਚਲੋ ਤਾਂ ਗੁਸਰੋ ਕਫਨ ਕਰਾ। ਕਿਤਾਬ ਦਾ ਕਿਸੇ ਨੂੰ ਸ਼ੌਕ ਹੋਵੇ ਤਾਂ ਹਜ਼ਾਰ ਕਲੂ। ਸਾਡੀ ਇੱਕ ਕਨੀਜ਼ ਮਰ ਗਈ, ਉਹਦਾ ਗੁਸਰੋ ਕਫਨ। ਅਲਹਮਦੁਲਿਲਾ ਐਸੇ ਮਿਹਨਤ ਪ੍ਰਸਤ ਹਜ਼ਾਰ ਸਲਾਮ ਨਬੀ ਆਉਂਦਾ ਬਾਵੇ ਉਹਨਾਂ ਦੇ ਮਹੱਲੇ 'ਚ ਪਤਾ ਕੀਤਾ ਕੋਈ ਨੇਕ ਪਾਕ ਮਜ਼ਦੂਰ ਜੀ ਨਹੀਂ, ਕੋਈ ਨਹੀਂ। ਬਜ਼ੁਰਗਾਂ ਦੇ ਮਹੱਲੇ 'ਚ ਕੋਈ ਨੇਕ ਪਾਕ ਮਜ਼ਦੂਰ ਜੀ ਨਹੀਂ, ਕੋਈ ਭਾਈ ਉਹਨਾਂ ਦੇ ਮਹੱਲੇ 'ਚ ਜੀ ਕੋਈ ਨੇਕ ਪਾਕ ਮਜ਼ਦੂਰ ਨਾ ਕੋਈ। ਸਾਰਾ ਬਾਬਾ ਬਹਿ ਕੇ ਅੱਲਾ ਦਾ ਨਬੀ ਆਖਿਆ ਫਿਰ ਸਾਡੀ ਗਲੀ ਜਾਈ ਇੱਥੇ ਪਤਾ ਹੀ ਨਹੀਂ। ਚਲੋ ਵਾਪਸ ਚੱਲਣਾ, ਪੁੱਛ ਕੇ ਧਿਆਨ ਨਾ ਕਿੱਥੇ ਨਬੀ ਟੁਰੇ ਬਹਿਰਾ। ਇੱਕ ਬੰਦੇ ਨਾਲ ਮੁਲਾਕਾਤ ਹੋਈ, ਅੱਲਾ ਦਾ ਨਬੀ ਕਿਤੇ? ਫਰਮਾਇਆ ਮੈਂ ਨਿਆਜ਼ ਭੁੱਲ ਗਿਆ। ਉਹਨਾਂ ਆਖਿਆ ਜੀ ਇਸ ਤਰ੍ਹਾਂ ਇੱਕ ਮਜ਼ਦੂਰ ਮਰ ਗਈ, ਉਸ ਨੂੰ ਕਫਨ ਕਰਾ ਕੇ ਲੱਭਦੀ ਨਹੀਂ ਪਈ, ਤਾਂ ਹੁਣ ਪੁੱਛਣ ਚੱਲਿਆ ਜੋ ਕਿੱਥੇ ਜੇ ਤੈਨੂੰ ਪਤਾ ਤਾਂ ਤੂੰ ਪੁੱਛਦਾ ਸਰ। ਉਸ ਆਖਿਆ ਜੀ ਨੇਕ ਪਾ ਕੋਈ ਨਹੀਂ ਮੋਈ, ਅਲਬਤਾ ਬਦਕਾਰ ਔਰਤ ਮਰ ਗਈ। ਗੰਦੀ ਔਰਤ ਮਰ ਗਈ, ਨਬੀ ਫਰਮਾਇਆ ਕਿੱਥੇ ਉਹਦਾ ਮਈਅਤ? ਉਹ ਰੂੜੀ ਤੇ ਢੇਰ ਰੂੜੀ ਤੇ ਪਿਆ ਹੋਇਆ। ਕਿਉਂ? ਮੌਲੀ ਸਾਹਿਬ ਆਖਿਆ ਇਹਨੂੰ ਹੱਥ ਨਹੀਂ ਲਾਉਣਾ, ਬੜੀ ਗੰਦੀ। ਨਬੀ ਫਰਮਾਇਆ ਲੈ ਜਾ ਸੀ ਵੇਖ ਲਈਏ ਉਹ ਨਾ ਉਹਨੇ ਜੀ ਹੋਏ ਜੀ। ਨਬੀ ਫਰਮਾਇਆ ਲੈ ਜਾ ਚੱਲ ਬੰਦਾ ਵੇਖਣਾ ਹੈ। ਅਲੀ ਹੁਣ ਵਲੀ ਉੱਲਾ ਬੜੇ ਤਜਰਬਾਨ ਨਾ ਹਿੱਲੇ ਮੇਰਾ ਇਮਾਨ। ਕਦਰਦਾਨ ਲੋਕ ਬੈਠੇ, ਮਿਹਨਤ ਪ੍ਰਸਤ ਬੈਠੇ, ਜਿਹੜਾ ਨਬੀ ਪਹੁੰਚਿਆ, ਨਬੀ ਨੇ ਵੇਖਿਆ ਉਸ ਮਈਅਤ ਦਾ ਕੁੱਤੇ ਪਾਰਾ ਪੈ ਜਾਂਦੇ। ਹਾਂ ਤੂੰ ਤਾਂ ਖਾਲੀ ਹਾਏ ਹਾਏ ਤੇ ਵਾਹ ਵਾਹ ਕਰ ਛੋੜੀ। ਇਹ ਕੁੱਤੇ ਵੀ ਸਿਆਣੇ ਹੁੰਦੇ ਨੇ, ਕਦੀ ਸੁਣਿਆ ਹੋਵੇ ਬਗੈਰ ਕਸੂਰ ਤਾਂ ਕਿਸੇ ਨੇ ਕਿਸੇ ਦੀ ਲੱਤ ਛੱਤ ਫੜੀ। ਹਾਂ ਕਈਆਂ ਨੂੰ ਗੱਲ ਪਤਾ ਕੋਈ ਛੇੜੇ ਤੰਗ ਕਰੇ ਤੇ ਕੁੱਤੇ ਪਾਰ ਕੱਢਦੇ। ਨਬੀ ਪਹੁੰਚੇ, ਉਹਨਾਂ ਸਰ ਚੁਕਾਇਆ ਆਪਣੀ ਜ਼ੁਬਾਨ 'ਚ ਬੋਲੇ। ਅੱਲਾ ਦਾ ਨਬੀ ਬੇਨਿਆਜ਼ ਦਾ ਹੁਕਮ ਆਈ ਸਨ, ਜਿਤਨੀ ਦੇਰ ਤੱਕ ਮੇਰਾ ਬੰਦਾ ਨਾ ਆਵੇ ਇਸ ਮਈਅਤ ਦਾ ਪਾਰਾ ਤੁਸੀਂ ਦੇਣਾ। ਹਾਏ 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 ਹਾਏ
بادشاہ دسو کوئی حکم ہے نبی فرمایا نہیں شاباش جاؤ تر پہ نبی اس بندے نے فرمایا خالق دی مخلوق تے رحم کرنا گل یہ ہو خالق اس بندے نے فرمایا نبی فرمایا آ سجنا جی بھیا جواب بول رہا کیا تو میں انہوں حق لاوا میں لاوا مولی صاحب آخیا ہاتھ نہیں لاؤنا گندی گناہ گار میں ہاتھ لاوا نبی فرمایا میرے نال چنگا ہے مرضی ہے نا تیری زبان نہیں ہلتی تو مقدر نہیں پیا لینا میرے نال چنگا میں پیا لینا بولا کیا لائی جا نبی دوسرے بندے نے تم آ جا وہ چاچے کا پتر میں کیوں آ جا تیجا چوتھا پنجواں بندے انکار کیتا نبی جنگل چڑ گئے میرا ہرون آئی اتنے بکریاں چلتا پیا علم دوست بھائی بیٹھے ہو جڑے نبی فرمایا میرا میں اتنے گیا تو حکم ہوا جو مزدور پہلو ملتی نہ مل ہی رہی میت کوئی نہیں چوے تو دو پھر آئے تے آمین نہ رل میت چوا دو نبیاں نے جنازہ چایا قابو کری اپنے آپ میں جڑا دا میں مجل سے شبیر چ بولے دا نہیں ایمان ہے تو بولنا پوسے مستور سدیاں گئی انہوں نے فرمایا جڑیاں غسل دیں دیا فرمایا پردے دار تو میت غسل دو پیسے لو جڑے لونے انہیں آخیا سی ہاتھ نہیں لمنا وہ جہاں نہیں لایا سی انہوں کے گھروں کے پچھوں بولی باوے نہ بولی قرآن دتی بارہ کی قسم علم والے لوگ بیٹھے پیغمبر ماں نو آخیا اما تسی غسل دے آئے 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 جوانی نسی نبی بھائی نو آخیا ماں دی پانی دے نبی دی ماں نبی دی بہن وہ اس وقت انجے گا دو نبیاں جنازہ چایا قبر کو نبی آن کے آگیا ہونی حیا کر لاؤ وہ تو دے دے ہو یا تلو میت نہ کر لاؤ نہ کیا دفن کر تیر نہ کر نہیں جانا بلکل صاحب قطع بھی نہیں جانا سبحان اللہ اللہ دفن ہو گیا جنازہ توجہ بزرگوں بہت بڑی بات قوم ویڑ گئی انہاں کہ یا ساڈے کلمے پڑے واپس کر دیں یا یہ راز دس دیں نبی فرمایا اپنی مرضی نال کچھ بھی نہیں کیتا جو آرڈر سی میں پابند معلوم ہویا نبی او دے آرڈر نال چل دے نبی اس دے آرڈر اگر نبی کسی سے درود پڑھتا ہے تو اس دے آرڈر نال نبی کسی سے لعنت کرتا ہے تو نبی فرمایا جا رہے ہاں واپس آنا پھر جڑا جواب مل سکتا دس چھوڑے ویلے آ جائے ہاں بھی دفن جی کر رہے ہیں تو پریشان ہوں جی پریشان نہ ہوا میرے تے لوگ الزام لائے فرمایا الزام شریف ہاں تے لگتے کبھی بدماشا تے بھی شریفاں تے لگتے ہیں بے نیاز وہ آدھین بڑی گندی ہے فرمایا موسیٰ ہاتھ دے پر گلتے انہوں نے ٹھیک ہے لیکن میں اللہ کو لے شاہد کریں
ਉਹਦੇ ਇੱਕ ਕੰਮ ਨੇ ਮੈਂ ਖਾਲਕ ਕੋਲੋਂ ਸਾਰੇ ਗੁਨਾਹਾਂ ਦੀ ਮਾਫੀ ਲੈ ਲਈ। ਉਹਦੇ ਇੱਕ ਕੰਮ ਨੇ, ਇੱਕ ਕੰਮ ਨੇ, ਜਿਹੜਾ ਵੀ ਗੁਨਾਹਗਾਰ ਹੈ, ਜਿਹੜਾ ਵੀ ਗੰਦਾ ਹੈ, ਕੰਮ ਕੋਈ ਐਸਾ ਜਿਹੜਾ ਕਰਨਾ ਹੈ ਖਾਲਕ ਨੂੰ ਪਸੰਦ, ਜਿਹੜਾ ਚੌਕ ਸੇ ਖਲੋ ਕੇ ਆ ਕੇ ਨਾ ਆਏ ਗੁੱਸਾ, ਜੰਗਲ ਗਈ ਤਵੀ ਤਾਂ ਘਬਰਾਤ ਨਹੀਂ। ਚਲੋ ਬਸ ਬਸ ਅੱਲਾ ਅੱਛਾ ਉਸਾ ਜੰਗਲ ਗਈ, ਜੰਗਲ ਵਿੱਚੋਂ ਹੱਡੀ ਆਉਂਦੀ ਹੈ, ਗੱਲ ਆਉਂਦੀ ਪਈ ਖਾਲਕ ਦੀ ਮਖਲੂਕ ਤੇ ਰਹਿਮ ਕਰਨਾ। ਅਗੇ ਮੂਸਾ ਮੇਰੀ ਮਖਲੂਕ ਕਿ ਕੁੱਤਾ ਹਾ ਇਤਨਾ ਪਿਆਸਾ ਹਾ ਮੌਤ ਦੇ ਕਰੀਬ ਪਹੁੰਚਿਆ ਪਿਆ, ਇਹ ਗੁਦਰੀਏ ਕੁੱਤੇ ਇਸਦਾ ਦਾਮਨ ਨੱਪਿਆ ਔਰ ਨੱਪ ਕੇ ਇਸ਼ਾਰਾ ਕੀਤਾ ਕੂਏ ਦੇ ਪਾਸੇ, ਪਾਣੀ ਕੱਢ ਮੈਨੂੰ ਪਿਲਾ, ਮੈਂ ਵੀ ਖਾਲਕ ਦੀ ਮਖਲੂਕ ਹਾਂ। ਤੇਰੀ ਮੰਜ਼ਿਲ ਬੁਲੰਦ ਹੈ, ਤੇਰੇ ਹੱਥ ਮੈਂ ਨਹੀਂ ਕਰ ਸਕਦਾ, ਮੈਂ ਮਰਦਾ ਪਿਆ ਉਹਦੀ ਮਖਲੂਕ ਹਾਂ, ਉਹਦੇ ਨਾਂ ਤੇ ਮੈਂ ਪਾਣੀ। ਮੂਸਾ ਉੱਥੇ ਲੱਜ ਬੋਕ ਹੈ, ਲੱਜ ਬੋਕ ਸਮਝਦੇ ਸੜ ਕੇ ਪਾਣੀ ਡੋਲ ਵਾਲ ਉੱਥੇ ਕੋਈ ਸ਼ਹਿ ਨਾ ਛੱਬੇ ਨੇ ਆਲ ਸ਼ਹਿਰ ਮੂਸਾ ਇਹ ਘਰ ਦੇ ਪਾਸੇ ਚੁਰੀ ਹੈ, ਜੇ ਘਰੋਂ ਲੈ ਆਵਾਂ ਤਾਂ ਪਾਣੀ ਉੱਤੇ ਵੰਜਣ ਹੀ ਨਹੀਂ ਦਿੱਤਾ, ਕੁੱਤਾ ਦਾਮਨ ਨਾ ਭਲਾ ਛਿੱਕੇ ਤੂੰ ਬਲਣਾ, ਮੈਂ ਉਦੋਂ ਤੱਕ ਕੁੰਜ ਮਰ ਜਾਣਾ, ਮੈਂ ਉਹਦੀ ਮਖਲੂਕ ਆ ਮਰਦਾ ਪਿਆ, ਮੇਰੇ ਤੇਰਾ ਹੁਣ ਕਰ ਕਹਾਣੀ ਕੱਢ। ਮੂਸਾ ਜਿਹੜੀ ਅਦਾ ਮੈਨੂੰ ਪਸੰਦ ਆਈ, ਮੂਸਾ ਇਸ ਜੰਗਲ ਵਿੱਚ ਪਰਦੇਦਾਰ ਹੋਣ ਦਾ ਖਿਆਲ ਨਹੀਂ ਕੀਤਾ, ਇਸ ਜੰਗਲ ਦੇ ਵਿੱਚ ਆਪਣਾ ਲਬਾਸ ਲਹਾਇਆ, ਕੱਪੜੇ ਲਹਾਏ, ਮੂਸਾ ਗੰਢ ਬਣ ਕੇ ਥੱਲੇ ਵੱਟਾ ਬੰਨਿਆ, ਵੱਟਾ ਬੰਨ ਕੇ ਪਾਣੀ 'ਚ ਸੱਟਿਆ, ਜਿਹੜਾ ਪਾਣੀ ਲੰਘ ਕੇ ਆਇਆ ਕੁੱਤਾ ਜ਼ਮੀਨ 'ਚ ਲੇਟਿਆ, ਉਸਨੇ ਮੂੰਹ ਖੋਲਿਆ, ਇਸ ਉਸ ਇੰਨਾ ਕੱਪੜਾ ਮੂੰਹ 'ਚ ਨਪੀੜਿਆ, ਫਿਰ 'ਚ ਆਇਆ, ਫਿਰ ਨਪੀੜਿਆ, ਫਿਰ ਸੱਟਿਆ, ਫਿਰ ਨਪੀੜਿਆ, ਕੁੱਤਾ ਰੱਜ ਕੇ ਦੁਆਵਾਂ ਦਿੰਦਾ ਹੋਇਆ ਜਿਹੜਾ ਆਪਣੇ ਘਰ ਪਹੁੰਚਿਆ। ਮੂਸਾ ਜਿਹੜੀ ਅਦਾ ਮੈਨੂੰ ਪਸੰਦ ਆਈ, ਸਿੰਨੇ ਕੱਪੜੇ ਪਾ ਕੇ ਜਿਹੜੇ ਵੇਲੇ ਇਹ ਆਪਣੇ ਘਰ ਪਹੁੰਚੀ, ਮੈਂ ਮਲਕਲ ਮੌਤ ਨੂੰ ਆਖਿਆ ਜਲਦੀ ਕਰ ਪਿਛਲੇ ਹੋਣਾ, ਇਸ ਦੇ ਸਾਰੇ ਮੈਂ ਬਾਲਕ ਨੇ ਮਾਫ ਕਰ ਛੋੜੇ, ਅੱਗੋਂ ਰੂਹ ਤੂੰ ਕਬਜ ਕਰ ਲੈ ਜੋ ਅੱਗੋਂ ਗੁਨਾਹ ਕਰਨ ਜੋਗੀ ਰਹਿ। ਆਦੀ ਫਰਮੈਂਦੇ ਜੇਠ ਹਾੜ ਦੇ ਰੋਜ਼ੇ ਮੈਂ ਅਲੀ ਨੂੰ ਬੜੇ ਪਸੰਦ। ਮਤਾ ਖੁਸ਼ੀਆਂ ਕਰੇ ਆਖਰੀ ਰੋਜ਼ੇ ਤੇ ਮੁੱਕਦੇ ਪਏ, ਆਖਰੀ ਰੋਜ਼ੇ ਨੂੰ ਵੀ ਮੈਂ ਅਲਵਿਦਾ ਕਰੀ, ਜਿਵੇਂ ਬੁੱਢੜੀ ਮਾਂ ਜਵਾਨ ਪੁੱਤਰ ਰੋਜ਼ੇ ਦੀ ਮਾਫੀ ਨਹੀਂ ਆਈ, ਸਫ਼ਰ ਹੈ, ਮਾਫੀ ਹੈ ਸਫ਼ਰ ਦੇ ਬਾਅਦ, ਬਿਮਾਰ ਹੋ ਗਏ ਬਿਮਾਰੀ ਦੇ ਬਾਅਦ, ਜ਼ਈਫ ਹੋ ਗਏ, ਇਸਦੀ ਤਕਲੀਫ ਬਰਦਾਸ਼ਤ ਨਹੀਂ ਕਰ ਸਕਦੇ, ਜਿਵੇਂ ਬਜ਼ੁਰਗ ਬੈਠੇ ਆਦਰ ਫਰਮੈਂਦੇ ਮਾਫੀ ਤੇ ਨਾਰਾ ਬੜੇ ਰੱਖੇ, ਮੈਂ ਕੋਈ ਜ਼ਾਲਿਮਾਂ ਤੇਰੇ ਤੇ ਜ਼ੁਲਮ ਕਰਾਂ, ਮੈਂ ਤੇਰੇ ਤੇ ਰਾਜ਼ੀ ਹਾਂ, ਜ਼ਈਫ ਹੋ ਗਿਆ ਮੈਂ ਤੇਰੇ ਤੇ ਰਾਜ਼ੀ ਹਾਂ, ਇੱਕ ਕੰਮ ਕਰਿਆ ਕਰ ਜਿਹੜਾ ਧੀਆਂ ਪੁੱਤਰ ਉੱਠੇ ਅਤੇ ਉੱਠ ਕੇ ਸੈਰੀ ਕਰਨ ਨਾਲ ਕਰ ਲਿਆ ਕਰ, ਤੇਰੀਆਂ ਧੀਆਂ ਪੁੱਤਰਾਂ ਦਾ ਮੈਂ ਰਾਤ ਨੂੰ ਲਖਵੇਸ਼ਾਂ, ਤੇਰਾ ਰੋਜ਼ਾ ਉਸੇ ਵੇਲੇ ਮੈਂ ਤਾਂ ਕਿਸੇ ਵਜ੍ਹਾ ਤੋਂ ਰੋਜ਼ਾ ਨਹੀਂ ਉਹ ਰੱਖ ਸਕਿਆ ਅਤੇ ਧੀ ਦਾ ਰੋਜ਼ਾ, ਕੋਸ਼ਿਸ਼ ਕਰੀ ਪਾਣੀ ਪੀਵਣ ਤੇ ਦੇ ਲਈ ਤਾਂ ਆਪ ਹੱਥ ਨਾਲ ਨੱਪ ਕੇ ਕੋਲ ਜਾ ਸਕੀ, ਭਾਵੇਂ ਤੂੰ ਪਿਓ ਦੀ ਹੈ ਮਤਲਬ ਚੌਧਰੀ ਬਣਿਆ, ਮੈਂ ਫਲਾਂ ਸ਼ਾਇਦ ਤੇ ਮੈਨੂੰ ਫਲਾਂ ਅੱਲਾਹ
ਪਰਦੇਦਾਰ ਮਾਵਾਂ ਭੈਣਾਂ ਵਾਸਤੇ ਵੀ ਇੱਕ ਜੁਮਲਾ, ਇੱਕ ਹੱਦ ਵਿੱਚ ਬੀਬੀਆਂ ਨੂੰ ਰੋਜ਼ੇ ਦੀ ਮਾਫ਼ੀ। ਵਾਜਿਆ ਮੈਂ ਬਿਆਨ ਨਹੀਂ ਕਰ ਸਕਦਾ, ਇਸ਼ਾਰਾ ਕਰ ਦੇਣਾ, ਉਸ ਹੱਦ ਵਿੱਚ ਕੋਈ ਪਰਦੇਦਾਰ ਰੋਜ਼ਾ ਨਾ ਰੱਖੇ, ਉਸ ਹੱਦ ਤੋਂ ਪਾਕ ਸਾਫ਼ ਹੋ ਸੋ ਗੁਜ਼ਰ ਗਈ ਸੋ ਫਿਰ ਰੋਜ਼ਾ ਰੱਖੋ, ਉਸ ਹੱਦ ਵਿੱਚ ਰੋਜ਼ਾ ਜਾਂਦਾ। ਅਗਰ ਕਿਸੇ ਬੀਬੀ ਦਾ ਪੁੱਤ ਨੇ ਖੀਰ ਪੀਂਦਾ, ਮਾਂ ਦੇ ਖੀਰ ਤੇ ਉਸ ਬੱਚੇ ਦਾ ਗੁਜ਼ਾਰਾ ਹੈ ਬਈ, ਦੁਨੀਆਂ ਦੀ ਕੋਈ ਸ਼ੈ ਖਾਂਦਾ ਹੀ ਨਹੀਂ। ਆਦਮ ਫਰਮੇ ਦਾ ਉਤਨੀ ਦੇਰ ਤੱਕ ਮੈਂ ਤੈਨੂੰ ਰੋਜ਼ੇ ਦੀ ਮਾਫ਼ੀ ਦਿੱਤੀ ਹੈ, ਨਾ ਰੱਖ ਜਿਤਨੀ ਦੇਰ ਤੱਕ ਉਹ ਮਾਸੂਮ ਦੇ ਖੀਰ ਤੇ ਤੇ ਗੁਜ਼ਾਰਾ ਹੈ। ਖੁਦਾ ਨਹੀਂ ਚਾਹੁੰਦਾ ਜੋ ਮੇਰੀ ਵਜ੍ਹਾ ਤੋਂ ਕਿਸੇ ਮਾਸੂਮ ਤੇ ਜ਼ੁਲਮ ਹੋ। ਤੈਨੂੰ ਪੇਸ਼ਵਾ ਇਸ ਮਿਲੇ ਜਿਹੜੇ ਮਾਂ ਦੀ ਗੋਦ ਵਿੱਚ ਰੋਜ਼ਾ ਮਾਂ ਦੀ ਗੋਦ ਵਿੱਚ ਅੱਜ ਚੰਨ ਚੜ੍ਹਦਾ ਤੇ ਹਰ ਬੰਦਾ ਵੇਖਦੇ ਮਦੀਨੇ ਦੇ ਸ਼ਾਨ, ਚੰਨ ਚੜਿਆ ਬੱਦਲ ਲੋਕ ਨਹੀਂ ਡਿੱਠੇ, ਵੱਡੀ ਚੜ੍ਹੇ ਤੇ ਨਬੀਆਂ ਦੇ ਸਰਦਾਰ ਕੋਲ ਦਰਬਾਰ, ਬਾਦਸ਼ਾਹ ਰਾਤ ਬੱਦਲਾਂ ਨੂੰ ਚੰਨ ਨਹੀਂ ਡਿੱਠਾ। ਅੱਜ ਰੋਜ਼ਾ ਹੈ, ਨਬੀ ਸਭ ਕੁਛ ਜਾਣਦਾ ਹਾਂ, ਲੇਕਿਨ ਕੋਈ ਰਾਜ਼ ਆਈ ਨਬੀ ਫਰਮਾਇਆ ਮਸਲਾ ਮੇਰੀ ਧੀ ਦੇ ਦਰਵਾਜ਼ੇ ਉਥਾਂ ਹੀ ਪਹੁੰਚੇ। ਜਨਾਬੇ ਫਿਜ਼ਾ ਪੁੱਛੇ ਕਿਵੇਂ ਆਇਓ, ਬੀਬੀ ਨਬੀਆਂ ਦੇ ਸਰਦਾਰ ਕੰਨੇ ਗਏ ਆਏ ਰੋਜ਼ੇ ਤਾਂ ਪੁੱਛੇ, ਨਬੀ ਇਸ ਦਰਵਾਜ਼ੇ ਤੇ ਭੇਜੇ, ਮਖਦੂਮਾ ਕੰਨੇ ਪੁੱਛਦੇ ਬੱਦਲ ਚੰਨ ਨੇ ਡਿੱਠਾ ਅੱਜ ਰੋਜ਼ਾ ਹੈ, ਬੀਬੀ ਫਰਮਾਇਆ ਫਿਜ਼ਾ ਇਹਨਾਂ ਨੂੰ ਆਖ ਚੰਨ ਮੈਂ ਵੀ ਕੋਈ ਨਹੀਂ ਡਿੱਠਾ, ਰਾਤ ਬੱਦਲ ਆ, ਲੇਕਿਨ ਮੈਂ ਯਕੀਨ ਲੱਗਦੀ ਹਾਂ ਅੱਜ ਰੋਜ਼ਾ। ਉਹਨਾਂ ਆਖਿਆ ਚੀਜ਼ ਡਿੱਠੀ ਹੋਵੇ ਤਾਂ ਯਕੀਨ ਹੁੰਦਾ, ਜੇ ਡਿੱਠੀ ਨਹੀਂ ਯਕੀਨ ਕਿਵੇਂ? ਬੀਬੀ ਫਰਮਾਇਆ ਫਿਜ਼ਾ ਇਹਨਾਂ ਨੂੰ ਆਖ ਯਕੀਨ ਇਵੇਂ, ਅੱਜ ਸਹਿਰੀ ਦੇ ਬਾਅਦ ਮੇਰੇ ਹੁਸੈਨ ਖੀਰ ਨਹੀਂ। ਭਲਾ ਹੋਵੇ ਬਈ ਤੁਹਾਡਾ ਉਨੀ ਰਮਜ਼ਾਨ ਆਈ, ਪਰਦੇਸ ਧੀ ਦੇ ਕੋਲ ਤੇਰੇ ਮੌਲਾ ਆਲੀ ਆ ਬੈਠੇ, ਬੀਬੀ ਤਰਾਏ ਖਾਣੇ ਬਾਬੇ ਦੇ ਸਾਹਮਣੇ ਰੱਖੇ, ਇੱਕ ਪਿਆਲਾ ਦੁੱਧ ਦਾ, ਇੱਕ ਜਵਾਂ ਦੀ ਰੋਟੀ ਖਾਈ, ਬਾਬਾ ਬਿਸਮਿਲਲਾ ਫਰਮਾਇਆ ਬੇਟਾ ਇੱਕ ਵਕਤ ਚਰਾਏ ਖਾਣੇ ਤੇਰਾ ਨਾਨੇ ਮੁਹੰਮਦ ਵੀ ਕਢਾਈ ਨੇ ਖਾਦੇ, ਤਾਰੀਖਦਾਨ ਲੋਕ ਬੈਠੇ ਤੇਰਾ ਬਾਬਾ ਵੀ ਨਾ ਖਾਂਦਾ ਪੁੱਤਰ ਇੱਕ ਚਾਹਦਾ। ਬੀਬੀ ਇਰਾਦਾ ਕੀਤਾ ਮੈਂ ਨਿਮਕ ਚਾਵਾਂ, ਅਲੀ ਫਰਮਾਇਆ ਦੁੱਧ ਚਾ ਲਾਏ ਬੇਟੇ ਪੀਵਣ ਦੀਆਂ ਰੁੱਤੀ ਲੰਘ ਗਈ। ਭਲਾ ਹੋਵੇ ਬਈ ਅਲੀ ਸੋਹਣੀ ਆਏ ਕੀਤੀ ਨੇ, ਭਲਾ ਹੋਵੇ ਚੰਦ ਲੁਕਮੇ ਰਾਤ ਇਬਾਦਤ ਖੁਦਾ ਚ ਕਮ ਅਜ਼ ਕਮ ਇੱਕ ਰਾਤ ਵਿੱਚ ਮੈਂ ਪੜ੍ਹਿਆ 2000 ਰਕਾਤ ਨਮਾਜ਼ ਤੇਰੇ ਮੌਲਾ ਪੜ੍ਹਦਾ। ਅਲੀ ਦਾ ਸ਼ੀਆ ਹੈ ਰੰਜ ਨਾ ਹੋਈ ਹੱਥ ਜੋੜੀ ਖਲੋਤਾਂ, 2 ਕੰਮ ਨਾ ਭੁੱਲੀ, ਪੜ੍ਹਨ ਨਮਾਜ਼ ਦਾ ਨਾ ਭੁੱਲੀ, ਰੋਮਨ ਹੁਸੈਨ ਦਾ ਨਾ ਭੁੱਲੀ।
تینو قبر کا ڈر رہی نہ تینو حشر کا ڈر رہی کمی دارا نمودار ہوئے تیرے مولا علی سہنے چاہے اپنے سہنے چلی آسمان دے پاس لے کے پڑیا ان نیتی بیٹھ رہے تو قضا نہ ہو سی منت کدی مسائل چکی ہر حق دا کام نہیں مظلوم دیوانے چلسی مقدر علی آکھے جدا نکلیا اتھرو حسین دے زخمہ دی چھوٹی سائن اگے ودیاں زندگی ہو گئی فرمایا بابا کوئی شرمانی دھی جیڑی نہیں نہ بلندی اس میں ہوں ایک پیغام آئنا لیلا تائیں پڑیا ہے اس میں آخیا بابے نو آخ جیڑی دھی کنڈ دے ہولے تے مسئلے پوچھدی او آدی پئی ہے اگر اج والی نماز گھر پڑھے اسے مسلے تیرے نال کھڑ کے زینب نماز فرمایا بیٹا میری دین ونڈ کے آنکھ پیو پیا دئی اج دی آزان تے اج دے سجدے دا مدت تو کسے نو انتظار ہے جناب امیر ٹرتے بھی پائے بیڑے دے وچ دھی نال کچھ گلا بھی کر اتنی دیر تائیں گھر چبت خان امام دے سامنے آ کے سر رکھے پیراں تے سر رکھے چھوٹی مخدوما اگے ودے نابے دے راہ روکے پہ میں ہٹائیں علی فرمایا بیٹا کچھ نہ آ کے ایک نوحہ پہ پڑھ دیا آدھی بابا یہ نوحہ سنا جڑا اے پہ پڑھ دیا علی ہاں نہ کے فرمایا میں نو آدیا پہ یا ہی اج مسجد چ نہ بنا کوشش کری شامل آن دی کوشش کری شامل آن دی نواں بن کے نہ بیٹھی چند منٹ فقیر بن کے بیٹھی بڑا اوکھے جی رات ہے وہ رات ہے جنا پردیس چلی دیا دھیاں یتیم ہو گئے واہ واہ بھلا ہو گئے بھائی بس تو وہیں سن گیا نا پھر مکان دی کنڈی امام دا دامن رکھیا تیرے مولا مسجد جائے یہ منہ دے بند صفائی ستا پیا جدا نا چاہنا میں پسند نہیں کرتا باوضو آج دا نام چاہنا میں لانتی دا پسند نہیں کرتا امام پیر دی ٹھوکر مار کے آکھیا شیطان دی سمنی چھوڑ دے اٹھی نماز دا ویلا علی قاتل وحدہ پہ ہے نماز دا ویلا کریم بھائی اٹھی کے ٹرن لگا امام فرمایا رک جا مت سمجھ علی نو علم نہیں جڑی کئی شاید چولے ہیٹ لکائی آئی آنکھیں تو بسائیں امام فرمایا میں تینوں آکھنا کچھ نہیں ہو سکتا ہے سطر تک تیری عبادت دی منزل ود جائے میں تینوں آکھنا کچھ نہیں تیرے نال اکو گل کرنی ہے وطن میرا دور ہے پردیس ہے دھیاں نال عید نیڑے آئے واہ واہ جی میرا سردار جی میرا سردار اللہ
ਸ਼ਹਿਦਾ ਤੇਰੇ ਮਾਧਮ ਸ਼ਹਿਦਾ ਕਬੂਲ ਕਰ ਜੀ ਬਾਬਾ ਜੀ ਬਾਬਾ ਜੀ ਬਾਬਾ ਜਵਾਨੀ ਮੇਰਾ ਵਤਨ ਤੂੰ ਮੇਰੇ ਮੱਡੀਆਂ ਧੀਆਂ ਨਾਲ ਸ਼ਰਮਿੰਦਾ ਥੀ ਸੁਰਿਆ ਤੇਰੇ ਮੌਲਾ ਆਜ਼ਾਨ ਆਖੀ ਘਰਾਂ ਚ ਮਾਵਾਂ ਪੁੱਤਰਾਂ ਨੂੰ ਜਗਾਵਣ ਪੈ ਗਈਆਂ ਉੱਠ ਸੁਣੋ ਅਜੇ ਕਿਹੜਾ ਸੋਹਣਾ ਪਾਗ ਉੱਠਿਆ ਕੇਵਲਾ ਘਰਾਂ ਚ ਲੋਕ ਤਿਆਰੀ ਕਰਕੇ ਤੁਰ ਪਏ ਬੰਜ ਕੇ ਅਲੀ ਦੇ ਪਿੱਛੇ ਜਮਾਤ ਚ ਰਲਾਏ ਉਸ ਵੇਲੇ ਇਹ ਪੁੱਛਣਾ ਸ਼ਮਾਦਾਨ ਹੁੰਦਿਆਂ ਲੋਕ ਮਸਜਿਦ ਦੇ ਪਾਸੇ ਤੁਰੇ ਨੇ ਇਸ ਦੇ ਦਰਮਿਆਨ ਤੇਰੇ ਮੌਲਾ ਨੇ ਇੱਕ ਨਮਾਜ਼ ਪੜ੍ਹੀ ਜਿਹੜੀ ਮੇਰੀ ਤਹਿਕੀਕ ਤੇਰੇ ਮੌਲਾ ਅਲੀ ਪੜ੍ਹਦੇ ਆਏ ਇੱਕ ਵਾਰੀ ਅਮੀਰ ਸਜਦੇ ਚ ਸਰ ਰੱਖ ਕੇ ਆਪ ਜਾਇਆ ਮੈਂ ਪੜ੍ਹ ਗਿਆ ਕੋਈ ਨਿੰਦਰ ਬੈਠਾ ਹੋਵੇ ਤੇ ਆਪਣਾ ਮੁਕੱਦਰ ਆਈ ਦੂਜੀ ਵਾਰ ਅਮੀਰ ਸਜਦੇ ਚ ਸਰ ਰੱਖਿਆ ਇਹ ਬੇਗੈਰਤ ਭਾਈ ਜਾਨ ਜਿੱਥੋਂ ਵੀ ਆਈ ਉੱਥੋਂ ਦੌੜਿਆ ਪੂਰਾ ਜ਼ੋਰ ਜਵਾਨੀ ਦਾ ਲਵਾ ਕੇ ਅਲੀ ਦੀ ਪਛਾਣੀ ਜਵਾਰ ਪਛਾਣੀ ਫਟ ਗਈ ਤੇ ਰੱਤ ਜਾਰੀ ਹੋਈ ਹੈ ਜ਼ਮੀਨ ਤੇ ਅਸਮਾਨ ਦੇ ਦਰਮਿਆਨ ਹਾਸ਼ਮੀ ਹਵੇਲੀ ਤੇ ਜਬਰਾਹੀਲ ਮਨਾ ਦੀ ਕੀਤੀ ਹੈ ਕਦ ਪੁੱਤ ਲਲਾ ਮੀਰ ਅਲ ਬੈਠੇ ਹੋ ਜਿਹੜਾ ਕੋਈ ਨਵਾਂ ਬਣ ਕੇ ਬੈਠਾ ਹੈ ਉਹਦਾ ਆਪਣਾ ਮੁਕੱਦਰ ਹੈ ਬਾਬਾ ਜੀ ਇੱਕ ਜੁਮਲਾ ਤੁਹਾਡੀ ਨਜ਼ਰ ਕਰਨਾ ਦੋ ਸਜਦੇ ਖੁਦਾ ਦੀ ਕਾਇਨਾਤ ਚ ਐਸੇ ਹੋਏ ਜਿਹਨਾਂ ਨੂੰ ਵੇਖਣ ਵਾਸਤੇ ਅਰਸ਼ੀ ਫਰਿਸ਼ਤੇ ਆਏ ਇੱਕ ਸਜਦਾ ਤੇਰੇ ਮੌਲਾ ਅਲੀ ਦਾ ਹੀ ਅਰਸ਼ੀ ਆਏ ਲੇਕਿਨ ਚੁੱਪ ਕਰਕੇ ਵੇਦੇ ਰਾਏ ਬੋਲੇ ਨਹੀਂ ਸਜਦਾ ਮੁੱਕਿਆ ਅਰਸ਼ੀ ਟੁਰ ਗਾਇਆ ਨਾ ਦੂਜਾ ਸਜਦਾ ਕਰਬਲਾ ਦੇ ਜੰਗਲ ਚ ਐਸਾ ਹੋਇਆ ਹੈ ਜਿੱਥੇ ਅਰਸ਼ੀ ਤੜਪਣ ਲੱਗ ਪਾਇਆ ਅੱਲਾ ਜਾਣਦਾ ਹੈ ਉਸ ਵੇਲੇ ਤੜਪੇ ਪੀਨੇ ਗਰੀਬ ਦੀ ਧੀ ਦੇ ਮੂੰਹ ਤੇ ਤਮਾਚਾ ਮਾਰੇ ਉਸ ਵੇਲੇ ਧਰਮ ਪਿਆ ਦੇ ਇਮਤਿਹਾਨ ਬਦਕਾਰ ਸਾਹਮਣੇ ਮਰੀਦ ਹੈ ਧੀਆਂ ਪਈਆਂ ਕੋ ਇਬਾਦਤ ਕੀਤੀ ਆਈ ਲੇਕਿਨ ਇੱਕ ਮੰਜ਼ਿਲ ਬੁਲੰਦ ਕਰ ਇਸ ਨੂੰ ਠੀਕ ਕਰ ਜਿਵੇਂ ਦਿੱਤੇ ਥੋੜਾ ਤੇਜ਼ ਕਰ ਅੱਲਾ ਤੇਰੀ ਇਬਾਦਤ ਕਬੂਲ ਕਰ ਕਿਸੇ ਗਮ ਵਿੱਚ ਨਾ ਰੋਵੇ ਜਿਹੜੀ ਅੱਖ ਜੈ ਤੈਨੂੰ ਰੋ ਸੰਗੀ ਮੁਸੱਲਾ ਰਾਤ ਚ ਰੰਗੀਨ ਤੇਰੇ ਮੌਲਾ ਅਲੀ ਮਿੱਟੀ ਚ ਆ ਕੇ ਜ਼ਖਮ ਤੇ ਰੱਖਦੇ ਪੈਣ ਰੱਤ ਨਹੀਂ ਰੁਕਦੀ ਹੌਲੇ ਹੌਲੇ ਆਦੇ ਪੈਣ ਮੈਨੂੰ ਕਾਫੇ ਦੇ ਰੱਬ ਦੀ ਕਸਮ ਜਾਲੀ ਕਾਮਯਾਬ ਹੋ ਗਿਆ ਜੇਕਰ ਜਲ ਪਈ ਜੇ ਮੁਕਾਣੀ ਆਇਆ ਬੈਠੇ ਸਾਰਿਆਂ ਤੋਂ ਪਹਿਲੋਂ ਤੇਰੇ ਮੌਲਾ ਹਸਨ ਆਇਨ ਬਾਬੇ ਦਾ ਜ਼ਖਮੀ ਸਰ ਝੋਲੀ ਪਾਇਆ ਪੇਸ਼ਾਨੀ ਚੁੰਮ ਗਿਆ ਦਿਨ ਕਾਇ ਮਾਰੇ ਆਈ ਉਹ ਮੇਰਾ ਨਬੀਆਂ ਦਾ ਨਾਸਿਰ ਬਾਬਾ ਇਸ ਤੋਂ ਵੱਡਾ ਮਸਾ ਹੈ ਮੈਨੂੰ ਪੜ੍ਹਨਾ ਹੀ ਨਹੀਂ ਆਉਂਦਾ ਅਲੀ ਫਰਮਾਇਆ ਬੇਟਾ ਮੈਨੂੰ ਛੋੜ ਪਹਿਲੇ ਜਮਾਤ ਕਰਾਂ ਹਸਨ ਪਹਿਲੇ ਜਮਾਤ ਕਰ ਇਹ ਤੇਰੇ ਮੌਲਾ ਹਸਨ ਜਮਾਤ ਕਰਾਈਏ ਤੇਰੇ ਮੌਲਾ ਅਲੀ ਪਹਿਲੇ ਨਮਾਜ਼ ਪੜ੍ਹੀ ਉਹ ਧੀਆਂ ਦੇ ਪਰਦਿਆਂ ਨੇ ਇਧਰੋਂ ਨਮਾਜ਼ ਮੁੱਕੀ ਉਧਰੋਂ ਧੀ ਸ਼ਰਬਤ ਬਣਾਇਆ ਮੁੱਕ ਗਈ ਤਮਈ ਜਿਹੜੀ ਸੱਤਰ ਮਸਾਹਿਬ ਦੀ ਪੜਮਾਇਆ ਫਰਮਾਇਆ ਅੰਮਾ ਮਸਜਦ ਚ ਲੈ ਜਾ ਅੰਮਾ ਮੇਰੇ ਬਾਬੇ ਨੂੰ ਪਿਲਾ ਤਿਆ ਕਦੀ
شمعِ مسجد جاپ نبی آزا ماتم نہ کرے مزاقری چھوڑے سا اللہ جان دائے فضا دا مالی طرف کے آدھر فضا اجا میں جینا میری زندگی چھ پہر کے بھائی ہے آدھیانی سردار پر گیا دی پہر گیا دی آئی دی آدھی جیڑی حالت چھ گھر لگا نتمعِ مسجد جازا زخمی علی طرف کے اٹھے شربت رکھ دے تے گھر نو دھوڑ میری زینب نو آک پیو پیا دے جا باہر نامی اس ویلے آمی جڑا تیرا دی گردن تے کھٹیا دی دھار چلدی ہو اس ویلے آڑ گیا کی نماز Yeah.
ਆ ਗਈ ਇੱਕੀ ਦੀ ਰਾਤ ਇਹ ਜਿਹੜੀ ਕੱਲ ਰਾਤ ਗੁਜ਼ਾਰੀ ਅੱਜ ਤੇ ਯਤੀਮ ਹੋ ਕੇ ਬੈਠੀ ਆ ਅੱਲਾਹੁ ਅਕਬਰ ਅੱਲਾਹੁ ਅਕਬਰ ਅੱਲਾਹੁ ਅਕਬਰ ਹੈ ਜਿਹੜੀ ਅੱਜ ਰਾਤ ਇਸ ਰਾਤ ਦਾ ਕਿਬਲਾ ਇੱਕ ਵਾਕਿਆ ਮੈਂ ਪੜਿਆ ਹਸਨ ਤੇ ਹੁਸੈਨ ਬਾਦਸ਼ਾਹ ਤੋਂ ਇਹ ਫਿਰਾ ਕਿਵੇਂ ਟੁਰਦੇ ਪਾਏ ਨਾ ਕਿਵੇਂ ਟੁਰਦੇ ਆਉਂਦੇ ਜੀ ਅੱਬਾਸ ਨਾਲੋਂ ਇੱਕ ਵਹਿਣ ਆਇਆ ਕਿਤੇ ਟੁਰ ਗਿਆ ਹਬੀਰ ਨਾ ਸਮਝੇ ਤੇ ਤੇਰਾ ਆਪਣਾ ਨਸੀਬ ਆਈ ਅੱਲਾ ਜਾਣਦਾ ਦੋ ਸ਼ਲਾ ਦੇ ਉੱਥੇ ਆਏ ਨਾ ਜਿੱਥੋਂ ਡਿੱਠਾ ਇੱਕ ਨਬੀ ਨਾ ਆਏ ਕਿਹੜਾ ਮਿੱਟੀ ਤੇ ਬੈਠ ਕੇ ਵਹਿਣ ਕਰਕੇ ਆ ਜਾ ਸਖੀ ਕਿਹੜੇ ਵੇਲੇ ਆਸੇ ਹੁਸੈਨ ਆ ਜਾ ਕਿਨੂੰ ਸਦੇ ਨਾ ਹੈ ਉਸ ਵੇਲੇ ਹੁਸੈਨ ਆ ਜਾ ਮੇਰੇ ਗਾੜੀ ਚ ਬਾਬਾ ਉਹ ਮੇਰਾ ਬਾਬਾ ਵੀ ਆਈ ਲੋਕਾਂ ਸ਼ਹੀਦ ਕਰ ਛੋੜੇ ਜ਼ਿੰਦਗੀ ਹੋਵੇ ਲੇਕਿਨ ਕੋਸ਼ਿਸ਼ ਕਰੀ ਜਿਹੜਾ ਰੋ ਨਹੀਂ ਸੰਗਦਾ ਉਹ ਹਾਏ ਜ਼ਰੂਰ ਕਰ ਛੋੜੇ ਤੱਕ ਸ਼ਾਮਲ ਹੋ ਜਾਏ ਅੱਲਾ ਜਾਣਦਾ ਆਪਣੀ ਮਜਲਿਸ ਵਾਸਤੇ ਨਹੀਂ ਇਸ ਗਮ ਚ ਸ਼ਾਮਲ ਹੋ ਜਾਏ ਪਿਛਲੀ ਗੁਜ਼ਰੀ ਪਿਛਲੀ ਰਾਤ ਦਾ ਟਾਈਮ ਆਈ ਤੇਰੇ ਮੌਲਾ ਡਿੱਠਾ ਹੈ ਪੁੱਤਰ ਅੱਬਾਸ ਸਾਹਮਣੇ ਆਇਆ ਅਦਾ ਬਾਬਾ ਮੈਂ ਇੱਕ ਖਾਬ ਡਿੱਠਾ ਹੈ ਬਾਬਾ ਉਹਦੀ ਤਾਬੀਰ ਦਾ ਸਲੀ ਫਰਮਾਇਆ ਪੁੱਛਾ ਦਾ ਬਾਬਾ ਹੁਣੇ ਮੇਰੀ ਦੀਵਾਰ ਨਾਲ ਅੱਖ ਲੱਗੀ ਬਾਬਾ ਮੈਂ ਡਿੱਠਾ ਕਾਬੇ ਦੀ ਦੀਵਾਰ ਮੇਰੇ ਸਾਹਮਣੇ ਝੜ ਗਈ ਅਲੀ ਫਰਮਾਇਆ ਮੇਰੇ ਪੁੱਤਰਾਂ ਨੂੰ ਛੱਡ ਮਾਰ ਮਾਤਮ ਦੀ ਤਿਆਰੀ ਕਰੀ ਸਾਰੇ ਸੱਜਣ ਆ ਗਏ ਅੱਲਾ ਜਾਣਦਾ ਤੇਰੇ ਮੌਲਾ ਫਰਮਾਇਆ ਹੁਸੈਨ ਜੀ ਹੱਥ ਵਧਾ ਹੁਸੈਨ ਹੱਥ ਵਧਾ ਖੁਦਾ ਜਾਣਦਾ ਫਰਮਾਇਆ ਅੱਬਾਸ ਨੂੰ ਵੀ ਹੱਥ ਵਧਾ ਹੱਥ ਵਧਾ ਅੱਬਾਸ ਦਾ ਹੱਥ ਹੁਸੈਨ ਦੇ ਹੱਥ ਚ ਚੱਲ ਪੜਨਾ ਤੂੰ ਸੁਣ ਲੈ ਫਰਮਾਇਆ ਇਸ ਵਾਸਤੇ ਪੁੱਤਰ ਦਿੱਤਾ ਹੈ ਅਸੀਂ ਆਪਣੇ ਦੌਰ ਦੇ ਮੁਹੰਮਦ ਦੇ ਅਲੀ ਆਏ ਤੁਸੀਂ ਆਪਣੇ ਦੌਰ ਦੇ ਮੁਹੰਮਦ ਦੇ ਅਲੀ ਆਓ ਅੱਬਾਸ ਮੇਰੀ ਗੱਲ ਗੌਰ ਨਾਲ ਸੁਣ ਜਿੱਥੇ ਮੈਨੂੰ ਮੁਹੰਮਦ ਆਖਿਆ ਹੈ ਲੜ ਅਲੀ ਉੱਥੇ ਲੜਿਆ ਹੈ ਜਿੱਥੇ ਮੁਹੰਮਦ ਰੋਕ ਦਿੱਤਾ ਹੈ ਹੁਸੈਨ ਨੂੰ ਪੁੱਛ ਲੈ ਇਹਨਾਂ ਦੀ ਮਾਤਰ ਘੰਟੇ ਦਰਬਾਰ ਅਲੀ ਤਲਵਾਰ ਵਿੱਚ ਚਾਹੀ ਕਿਹੜੇ ਵੇਲੇ ਮਾਤਮ ਕਰੇ ਸੇ ਲੋਕਾਂ ਅਲੀ ਦੇ ਗੱਲ ਚ ਰਸੀਆਂ ਪਾਈਆਂ ਲੋਕਾਂ ਸਹਰਾ ਨੂੰ ਤਾਜ਼ੀਆਂ ਨੇ ਮਾਰੇ ਜੀ ਬਾਬਾ ਜੀ ਬਾਬਾ ਜੀ ਬਾਬਾ ਮਾਤਮ ਕਰ ਜੇ ਮਜ਼ਹਬ ਚ ਜਾਏ ਜਾਈਦਾ ਅੱਲਾ ਤੇਰਾ ਪੁਰਸਾ ਕਬੂਲ ਕਰੇ ਜੀ ਬਾਬਾ ਫਰਮਾਇਆ ਜਿੱਥੇ ਮੇਰਾ ਹੁਸੈਨ ਆਖੇ ਲੜ ਉੱਥੇ ਲੜਨਾ ਹੀ ਜਿੱਥੇ ਰੋਕ ਦੇਵੇ ਰੁਕ ਜਾਈ ਫਿਰ ਫਰਮਾਇਆ ਜੀ ਫਰਮਾਇਆ ਹਸਨ ਤੇ ਸਾਰੇ ਸੱਜਣ ਤੇਰੇ ਹਵਾਲੇ ਸਿਆਣਾ ਬਜ਼ੁਰਗ ਦੁਨੀਆਂ ਤੋਂ ਟੁਰੇ ਵਸੀਅਤਾਂ ਹੁੰਦੀਆਂ ਇੱਕ ਵਸੀਅਤ ਹੋਰ ਪੜ੍ਹਨੀ ਅਗਲੀ ਨਾ ਮੈਂ ਪੜ੍ਹਨੀ ਤੇ ਨਾ ਤੁਹਾਡੇ ਮਜਮੇ ਨੇ ਸੁਣਨੀ ਖੁਦਾ ਜਾਣਦਾ ਇਸ ਦੇ ਬਾਅਦ ਤੇਰੇ ਮੌਲਾ ਅਲੀ ਸੱਚ ਆਇਆ ਫਰਮਾਇਆ ਚੰਗਾ ਹੋ ਗਿਆ ਏ ਅੱਛਾ ਹੋ ਗਿਆ ਏ ਬਿਹਤਰ ਹੋ ਗਿਆ ਏ ਅਲੀ ਦਾ ਜਨਾਜ਼ਾ ਏ ਮਤਾਂ ਦੀਆਂ ਆਵੀਆਂ ਜਲਦੀ
لیکن جتوں تک میری آواز جا رہی ہے اللہ اکبر دیاں دے پردے ہون علی فرمایا حسن بیٹا حسین بیٹا جی بابا کتھے میری شرما لی مندر نہ جاوی تاکہ آخری مکانے تھوڑی جی عبادت دی منزل ودے جنازہ میری شرما لی تھی زینب حسین دا بابا دیوار دے پیچھے دروازے دے پیچھے بابا یتیم ہون دے انتظار Yeah.
Ali, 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 Ali,